ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਬਣਾਉਣਾ ਦੱਸੂਗੀ ਇਹ ਵਾਲਾ ਕੇਵਲ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਸਿਲਾਈ ਪਰ 16 ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ ਤੇ 6 ਕੁੰਡੇ ਵੱਧ। ਚਲੋ ਜੀ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ ਬਣਾਉਣਾ। ਪਹਿਲੀ ਸਿਲਾਈ, ਪਹਿਲਾ ਕੁੰਡਾ ਆਪਾਂ ਉਤਾਰਾਂਗੇ, ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ ਬਣਾਂਗੇ। 1 2 3 4। ਧਾਗਾ ਦੂਸਰੀ ਸਾਈਡ 12 ਕੁੰਡੇ ਸਿੱਧੇ ਬਣਾਂਗੇ। 1 2 3 4 5 6 7 8 9 10 11 12। ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ। 1 2 3 4 ਤੇ ਲਾਸਟ ਦਾ ਕੁੰਡਾ ਆਪਾਂ ਸਿੱਧਾ ਬੁਣਾਂਗੇ। ਦੂਸਰੀ ਸਿਲਾਈ, ਪਹਿਲਾ ਕੁੰਡਾ ਉਤਾਰਾਂਗੇ, ਬਾਕੀ ਸਾਰੀ ਸਿਲਾਈ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਤੀਸਰੀ ਸਿਲਾਈ, ਪਹਿਲਾ ਕੁੰਡਾ ਆਪਾਂ ਬਿਨ ਬੁਣਿਆ ਉਤਾਰਾਂਗੇ, ਧਾਗਾ ਆਪਣੀ ਸਾਈਡ 4 ਕੁੰਡੇ ਆਪਾਂ ਉਲਟੇ ਬਣਾਂਗੇ। 1 2 3 4। ਧਾਗਾ ਦੂਸਰੀ ਸਾਈਡ 12 ਕੁੰਡੇ ਸਿੱਧੇ ਬਣਾਂਗੇ। 1 2 3 4 5 6 7 8 9 10 11 12। ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ। 1 2 3 4 ਤੇ ਲਾਸਟ ਦਾ ਕੁੰਡਾ ਆਪਾਂ ਸਿੱਧਾ ਬਣਾਂਗੇ। ਚੌਥੀ ਸਿਲਾਈ, ਪਹਿਲਾ ਕੁੰਡਾ ਉਤਾਰਾਂਗੇ ਤੇ ਬਾਕੀ ਪੂਰੀ ਸਿਲਾਈ ਆਪਾਂ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਪੰਜਵੀਂ ਸਿਲਾਈ, ਪਹਿਲਾ ਕੁੰਡਾ ਆਪਾਂ ਬਿਨ ਬੁਣਿਆ ਉਤਾਰਾਂਗੇ, ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ ਬਣਾਂਗੇ। 1 2 3 4। ਧਾਗਾ ਦੂਸਰੀ ਸਾਈਡ 12 ਕੁੰਡੇ ਸਿੱਧੇ ਬਣਾਂਗੇ। 1 2 3 4 5 6 7 8 9 10 11 12। ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ। 1 2 3 4। ਧਾਗਾ ਦੂਸਰੀ ਸਾਈਡ ਤੇ ਲਾਸਟ ਦਾ ਕੁੰਡਾ ਆਪਾਂ ਸਿੱਧਾ ਬਣਾਂਗੇ। ਛੇਵੀਂ ਸਿਲਾਈ, ਪਹਿਲਾ ਕੁੰਡਾ ਉਤਾਰਾਂਗੇ, 7 ਕੁੰਡੇ ਉਲਟੇ ਬਣਾਂਗੇ। 1 2 3 4 5 6 7। ਅਗਲੇ 6 ਕੁੰਡਿਆਂ ਤੇ ਆਪਾਂ ਡਬਲ ਵਾਲ ਪਾ ਕੇ ਬਣਾਂਗੇ ਛੇਵੀਂ ਸਿਲਾਈ ਵਿੱਚ ਬੈਕ ਸਾਈਡ ਤੋਂ। 1 2 3 4 5 6। ਲਾਸਟ ਦੇ 8 ਕੁੰਡੇ ਆਪਾਂ ਉਲਟੇ ਬਣਾਂਗੇ। 2 3 4 5 6 7 8। ਸੱਤਵੀਂ ਸਿਲਾਈ, ਪਹਿਲਾ ਕੁੰਡਾ ਆਪਾਂ ਬਿਨ ਬੁਣਿਆ ਉਤਾਰਾਂਗੇ, ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ ਬਣਾਏ। 1 2 3 4। ਧਾਗਾ ਦੂਸਰੀ ਸਾਈਡ, ਇਹ ਜਿਹੜੇ ਪਹਿਲੇ 6 ਕੁੰਡੇ ਨੇ, 3 ਕੁੰਡੇ ਆਪਣੇ ਸਿੱਧੇ ਬੁਣੇ ਹੋਏ ਨੇ ਤੇ 3 ਕੁੰਡੇ ਤੇ ਡਬਲ ਵਾਲ ਪਾਇਆ ਹੋਇਆ। ਇਹਨਾਂ ਦੀ ਆਪਾਂ ਕੇਵਲ ਬਦਲੀ ਕਰਾਂਗੇ। ਇਹਨਾਂ 3 ਕੁੰਡਿਆਂ ਦੇ ਵਾਲ ਖੋਲਾਂਗੇ ਇਸ ਤਰ੍ਹਾਂ ਤੇ ਬੈਕ ਸਾਈਡ ਤੋਂ ਇਹਨਾਂ 3 ਕੁੰਡਿਆਂ ਸਿਲਾਈ ਪਾ ਕੇ ਤੇ ਇਹ 3 ਕੁੰਡਿਆਂ ਨੂੰ ਆਪਾਂ ਅੱਗੇ ਲੈ ਆਵਾਂਗੇ ਇਸ ਤਰ੍ਹਾਂ।
ਤੇ 6 ਕੁੰਡਿਆਂ ਨੂੰ ਆਪਾਂ ਸਿੱਧੇ ਬੁਣਾਂਗੇ। 1 2 3 4 5 6। ਅਗਲੇ ਜਿਹੜੇ 6 ਕੁੰਡੇ ਨੇ 3 ਕੁੰਡੇ ਡਬਲ ਵਲ ਵਾਲੇ 3 ਕੁੰਡੇ ਸਿੰਪਲ, ਇਹਨਾਂ ਦੀ ਕੇਵਲ ਬਦਲੀ ਕਰਾਂਗੇ। ਇਹ 3 ਕੁੰਡਿਆਂ ਦੇ ਆਪਾਂ ਵਲ ਖੋਲਾਂਗੇ ਇਸ ਤਰ੍ਹਾਂ, ਤੇ 3 ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਸਿਲਾਈ 'ਚ ਉਤਾਰ ਕੇ ਇਹ ਵਾਲੇ 3 ਕੁੰਡਿਆਂ ਨੂੰ ਅੱਗੇ ਲੈ ਆਵਾਂਗੇ ਤੇ ਇਹ ਵਾਲੇ 3 ਕੁੰਡਿਆਂ ਨੂੰ ਆਪਾਂ ਪਿੱਛੇ ਲੈ ਜਾਵਾਂਗੇ ਇਸ ਤਰ੍ਹਾਂ। ਇਹਨਾਂ 6 ਕੁੰਡਿਆਂ ਨੂੰ ਆਪਾਂ ਸਿੱਧਾ ਬੁਣਾਂਗੇ। 1 2 3 4 5 6। ਧਾਗਾ ਆਪਣੀ ਸਾਈਡ 4 ਕੁੰਡੇ ਉਲਟੇ 1 2 3 4 ਤੇ ਲਾਸਟ ਦਾ ਕੁੰਡਾ ਸਿੱਧਾ। 8ਵੀਂ ਸਿਲਾਈ ਪਹਿਲਾ ਕੁੰਡਾ ਉਤਾਰਾਂਗੇ, ਬਾਕੀ ਸਾਰੀ ਸਿਲਾਈ ਆਪਾਂ ਉਲਟੀ ਬੁਣ ਕੇ ਕੰਪਲੀਟ ਕਰਾਂਗੇ। ਇਹਨਾਂ 8 ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰਦੇ ਜਾਓ ਤੇ ਇੱਕ ਸ਼ਾਨਦਾਰ ਕੇਵਲ ਡਿਜ਼ਾਈਨ ਤਿਆਰ ਕਰਦੇ ਜਾਓ। ਵੀਡੀਓ ਨੂੰ ਲਾਈਕ, ਸ਼ੇਅਰ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਥੈਂਕ ਯੂ।